ਹਾਂਜੀ ਮੇਰੇ ਪਿਆਰੇ ਵੀਰੋ, ਤੁਹਾਡਾ ਆਪਣਾ ਰਾਠੀ ਵੀਰ, ਜੋ ਕਿ ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਇੱਕੋ ਚੱਪਲ ਦੇ ਵਿੱਚੋਂ ਕਿਸ ਤਰ੍ਹਾਂ ਫੀਟਰ ਕੱਟਿਆ ਜਾਂਦਾ ਹੈ। ਮੈਂ ਸਾਰੇ ਮੇਰੇ ਰੱਬ ਵਰਗੇ ਦਰਸ਼ਕਾਂ ਨੂੰ ਜੋ ਰਾਠੀ ਕਲਾ ਕੇਂਦਰ ਚੈਨਲ ਨੂੰ ਪਿਆਰ ਕਰਦੇ ਨੇ, ਸਾਰਿਆਂ ਨੂੰ ਅੱਜ ਸੱਚਾਈ ਤੁਹਾਡੇ ਰਾਠੀ ਵੀਰ ਦੀ ਦਿਖਾਉਣ ਜਾ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰ ਜੀ। ਆਓ ਆਪਾਂ ਤੁਹਾਨੂੰ ਦਿਖਾਈਏ ਇੱਕੋ ਚੱਪਲ ਦੇ ਵਿੱਚੋਂ ਫੀਟਰ ਇੰਜਨ ਕਿਸ ਤਰ੍ਹਾਂ ਕੱਟਿਆ ਜਾਂਦਾ। ਆਓ ਦੇਖੀਏ ਰਾਠੀ ਦੀ ਕਲਾ ਦਾ ਕਮਾਲ ਜੋ ਕਿ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ। ਆਪਾਂ ਇਸ ਤਲੇ ਨੂੰ ਇੱਥੋਂ ਕੱਟ ਰਹੇ ਹਾਂ, ਜੋ ਕਿ ਤੁਸੀਂ ਵੇਖ ਰਹੇ ਹੋ। ਇਸ ਤਲੇ ਨੂੰ ਆਪਾਂ ਕੱਟ ਰਹੇ ਹਾਂ, ਜੋ ਤੁਸੀਂ ਵੇਖ ਰਹੇ ਹੋ। ਕਰਦ ਵੀ ਬਹੁਤ ਜ਼ਿਆਦਾ ਤਿੱਖੀ ਹੈ। ਉਸ ਤੋਂ ਬਾਅਦ ਇਸ ਨੂੰ ਆਪਾਂ ਇੱਥੋਂ ਕੱਟ ਲੈਣਾ, ਇਸੇ ਚੱਪਲ ਨੂੰ ਹੀ। ਤੁਸੀਂ ਵੇਖ ਰਹੇ ਹੋ ਇੱਥੋਂ ਵੀ ਚੱਪਲ ਨੂੰ ਕੱਟ ਲੈਣਾ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਇਸੇ ਹੀ ਚੱਪਲ ਨੂੰ ਇੱਥੋਂ ਵੀ ਕੱਟ ਲੈਣਾ। ਤੁਸੀਂ ਇਹ ਚੱਪਲ ਜਿਹੜੀ ਆਪਣੇ ਕੋਲ ਬਚੀ ਹੈ ਆਪਾਂ ਇਸ ਤੋਂ ਵੀ ਕੰਮ ਲੈਣਾ ਹੈ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਜੋ ਕਿ ਇਹ ਤਲਾ ਹੈ ਜਿਹੜਾ ਪਿਛਲਾ, ਇਹਦੇ 'ਚ ਆਪਾਂ ਇੰਜਨ ਦਾ ਵੀਲ ਤਿਆਰ ਕਰਨਾ ਹੈ। ਜੋ ਤੁਸੀਂ ਵੇਖ ਰਹੇ ਹੋ, ਜੋ ਕਿ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਤੁਸੀਂ ਵੇਖ ਰਹੇ ਹੋ ਇਹਦੇ ਵਿੱਚੋਂ ਆਪਾਂ ਵੀਲ ਕੱਟ ਲਿਆ। ਜਿਹੜੀ ਇੱਥੋਂ ਇਹ ਚੱਪਲ ਕੱਟ ਦਿੱਤੀ, ਇਹਦੇ ਵਿੱਚੋਂ ਆਪਾਂ ਇੰਜਨ ਦੀ ਪੁਲੀ ਤਰਾਸ਼ ਕੇ ਬਣਾਵਾਂਗੇ। ਇਹ ਤੁਹਾਨੂੰ ਮੈਂ ਵੀਲ ਜਿਹੜੀਆਂ ਮੋਟੀਆਂ ਮੁੱਠੀਆਂ ਪੁਰਜ਼ ਨੇ ਮੇਨ ਉਹ ਮੈਂ ਤੁਹਾਨੂੰ ਬਣਾ ਕੇ ਵੀ ਦਿਖਾਵਾਂਗਾ, ਕੱਟ ਕੇ ਵੀ, ਕਿਉਂਕਿ ਬਰੀਕੀ 'ਤੇ ਜ਼ਿਆਦਾ ਟਾਈਮ ਲੱਗਦਾ, ਉਹਦੇ 'ਚ ਕਰਦ ਹੱਥ 'ਤੇ ਲੱਗਣ ਦੇ ਬਹੁਤ ਜ਼ਿਆਦਾ ਡਰ ਰਹਿੰਦੇ। ਇਸ ਕਰਕੇ ਮੈਂ ਵੀਲ ਵੀ ਮੈਂ ਕੱਟ ਕੇ ਦਿਖਾ ਰਿਹਾ ਜੋ ਕਿ ਮੇਰੇ ਰੱਬ ਵਰਗੇ ਦਰਸ਼ਕਾਂ ਦੇ ਕਿਸੇ ਦੇ ਮਨ ਵਿੱਚ ਇਹ ਡਾਊਟ ਨਾ ਜਾਵੇ ਕਿ ਰਾਠੀ ਇੱਕ ਨਹੀਂ ਦੋ ਚੱਪਲਾਂ 'ਚ ਫਿੱਟਰ ਬਣਾਉਂਦਾ ਹੋਵੇਗਾ। ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਇੱਕੋ ਚੱਪਲ ਦੇ ਵਿੱਚ ਪੂਰਾ ਫਿੱਟਰ ਕੱਟਾਂਗੇ ਜੋ ਤੁਸੀਂ ਦੇਖ ਰਹੇ ਹੋ। ਇਹ ਆਪਾਂ ਇਹਦਾ ਵੀਲ ਇੰਜਨ, ਇਹਦੀ ਆਪਾਂ ਪੁਲੀ ਉਤਲੀ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਜੋ ਕਿ ਆਪਣੇ ਕੋਲ ਮੂਹਰਲੇ ਤਲੇ ਦੀ ਜਿਹੜੀ ਤੁਸੀਂ ਇਹਦੇ 'ਚ ਤਲਾ ਪਾਇਆ ਹੁੰਦਾ ਚੱਪਲ ਦੀ ਪੱਧਰ ਹੁੰਦੀ ਆ, ਉਹ ਇਸ ਤੋਂ ਵੀ ਆਪਾਂ ਕੰਮ ਲੈਣਾ। ਇਸ ਇੰਨੀ ਜਗ੍ਹਾ ਤੋਂ ਵੀ ਆਪਾਂ ਨੂੰ, ਕਿਉਂਕਿ ਆਪਾਂ ਨੂੰ ਰਾਈ ਰਾਈ ਚੱਪਲ ਜ਼ਰੂਰਤ ਹੈ ਜੋ ਕਿ ਉਹਦੇ ਵਿੱਚੋਂ ਜਿੱਥੋਂ ਮੈਂ ਤੁਹਾਨੂੰ ਟਾਈਮ ਵਾਲੀ ਗਰਾਰੀ ਤਿਆਰ ਕਰਕੇ ਦਿਖਾਵਾਂਗਾ ਜੋ ਕਿ ਮੇਰੇ ਰੱਬ ਵਰਗੇ ਦਰਸ਼ਕਾਂ ਨੂੰ ਬੇਹੱਦ ਪਸੰਦ ਆਊਗੀ। ਜੋ ਕਿ ਤੁਸੀਂ ਵੇਖ ਰਹੇ ਹੋ ਕਰਦਾਂ ਤਾਂ ਤੁਸੀਂ ਆਪੇ ਜਾਣਦੇ ਬਹੁਤ ਜ਼ਿਆਦਾ ਤਿੱਖੀ ਹੈ ਵੀਰ ਦੀ, ਕਿਉਂਕਿ ਇਹਨਾਂ ਨੂੰ ਚਲਾਉਣਾ ਤੁਹਾਡਾ ਪਿਆਰ ਹੀ ਹੈ। ਇਹ ਤਾਂ ਬਹੁਤ ਜ਼ਿਆਦਾ ਭੈੜੀ ਕਰਦਾ, ਬਹੁਤ ਵਾਰੀ ਹੱਥ 'ਤੇ ਵੀ ਲੱਗ ਜਾਂਦੀ ਹੈ। ਕਿਉਂਕਿ ਆਪਾਂ ਇੱਥੋਂ ਇਸ ਤਰ੍ਹਾਂ ਇਹਨੂੰ ਚੱਪਲ ਨੂੰ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ। ਕੱਟ ਰਹੇ ਹਾਂ ਮੈਂ ਤੁਹਾਨੂੰ ਪਾ ਰਿਹਾ ਜੋ ਕਿ ਤੁਸੀਂ ਦੇਖ ਰਹੇ ਹਾਂ, ਇੱਥੋਂ ਇਹਨੂੰ ਇਹਦੇ ਵਿੱਚ ਕੱਟ ਦਿੱਤਾ ਜੋ ਕਿ ਤੁਸੀਂ ਵੇਖ ਰਹੇ ਹੋ। ਆਪਾਂ ਮੋਰੀ ਨੂੰ ਬੰਦ ਕਰ ਦਿੱਤਾ, ਤੁਸੀਂ ਦੇਖ ਰਹੇ ਹੋ। ਇੱਥੇ ਆਪਾਂ ਹਲਕੀ ਜਿਹੀ ਵੀ ਲਾ ਕੇ ਇਹਨੂੰ ਇੱਥੇ ਚਿਪਕਾ ਦਾਂਗੇ, ਚਿਪ ਕੇ ਉਸ ਤੋਂ ਬਾਅਦ ਆਪਾਂ ਇਹਦੇ ਨਾਲੋਂ ਇੱਥੋਂ ਇੰਨਾ ਕੁ ਪਾਰਟ ਵੀ ਕੱਟਣਾ ਹੈ। ਤੁਸੀਂ ਵੇਖ ਰਹੇ ਹੋ ਤੁਹਾਡੇ ਵੀਰ ਦੀ ਕਲਾ, ਜਿਸ ਕਲਾ ਨੂੰ ਤੁਸੀਂ ਆਪਣਾ ਪਿਆਰ ਵੀ ਕਰ ਰਹੇ ਹੋ। ਜੋ ਕਿ ਮੈਂ ਸੁਣ ਜਾ ਰਿਹਾ ਇੱਥੋਂ ਕੱਟ ਲਿਆ, ਇਹ ਵੇਖ ਰਹੇ ਜਿਹੜੀ ਚੱਪਲ ਵਰਤੀ ਸੀ। ਹੁਣ ਇਹਦੇ ਵਿੱਚੋਂ ਮੈਂ ਤੁਹਾਨੂੰ ਟਾਈਮ ਵਾਲੀ ਗਰਾਰੀ ਵੀ ਬਣਾ ਕੇ ਦਿਖਾ ਰਿਹਾ ਜੋ ਕਿ ਤੁਸੀਂ ਵੇਖ ਰਹੇ ਹੋ। ਇਹ ਆਪਾਂ ਟਾਈਮ ਵਾਲੀ ਗਰਾਰੀ ਦੇ ਵਿੱਚੋਂ
ਤਿਆਰ ਕਰ ਦਿੱਤੀ। ਇਹ ਆਪਾਂ ਟਾਈਮ ਵਾਲੀ ਗਰਾਰੀ ਸਿੰਜਣ ਦੀ ਬਣਾ ਲਈ ਹੈ। ਉਸ ਤੋਂ ਬਾਅਦ ਆਪਾਂ ਨੂੰ ਜਿਹੜੀ ਇਹ ਚੱਪਲ ਬਚ ਰਹੀ ਹੈ ਇਹਦੇ ਵਿੱਚੋਂ ਆਪਾਂ ਇੱਕ ਪਾਸੇ ਸਾਂ ਵਾਲਾ ਕੱਢਾਂਗੇ, ਇੱਕ ਇਹਦੇ ਵਿੱਚੋਂ ਆਪਾਂ ਸਲੈਸਰ ਵੀ ਕੱਟਣਾ। ਜੋ ਤੁਸੀਂ ਵੇਖਿਓ ਆਪਾਂ ਨੂੰ ਰਾਈ ਰਾਈ ਚੱਪਲ ਦੀ ਬਹੁਤ ਜ਼ਿਆਦਾ ਲੋੜ ਹੈ। ਇਹ ਆਪਾਂ ਅਗਲੇ ਤਲੇ ਦੇ ਵਿੱਚੋਂ ਤਿੰਨ ਪੁਰਜੇ ਪਾ ਲਏ ਨੇ, ਜੋ ਕਿ ਆਪਾਂ ਬਣਾ ਰਹੇ ਹਾਂ ਜਿਹੜਾ ਤੁਸੀਂ ਦੇਖ ਰਹੇ ਹੋ। ਇਹ ਆਪਾਂ ਇੰਜਣ ਦਾ ਸਾਂ ਵਾਲਾ ਬਣਾ ਰਹੇ ਹਾਂ ਜੋ ਕਿ ਤੁਸੀਂ ਵੇਖ ਰਹੇ ਹੋ। ਸਾਂ ਵਾਲਾ ਬਿਲਕੁਲ। ਉਸ ਤੋਂ ਬਾਅਦ ਇਸ ਸਾਂ ਵਾਲੇ ਦੇ ਨਾਲੋਂ ਹੀ ਆਪਾਂ ਇੰਜਨ ਦੇ ਨਾਲ ਇੱਕ ਪਲੇਟ ਹੁੰਦੀ ਆ ਉਹ ਵੀ ਇਹਦੇ ਵਿੱਚੋਂ ਕੱਟਣੀ ਹੁੰਦੀ ਆ ਨਾਲੋਂ, ਕਿਉਂਕਿ ਤੁਸੀਂ ਵੇਖ ਰਹੇ ਜੇ ਆਪਾਂ ਕੱਟ ਲਈ ਆ। ਉਸ ਤੋਂ ਬਾਅਦ ਇਹ ਆਪਾਂ ਇੱਥੋਂ ਜਿਹੜਾ ਧੂੰਆਂ ਵਾਲਾ ਵੀ ਇਸੇ ਚੱਪਲ ਦੇ ਵਿੱਚੋਂ ਹੀ ਕੱਟਾਂਗੇ, ਧੂੰਆਂ ਵਾਲਾ ਬਣ ਗਿਆ। ਉਸ ਤੋਂ ਬਾਅਦ ਮੈਂ ਤੁਹਾਨੂੰ ਅਗਲੀ ਇਸ ਚੱਪਲ ਦੇ ਵਿੱਚੋਂ ਜੋ ਮੈਂ ਕੱਟ ਕੇ ਦਿਖਾ ਰਿਹਾ ਇਹ ਦੇਖ ਰਹੇ ਵੇਸਟ ਚੱਪਲ ਹੈ, ਜੋ ਕਿ ਹੁਣ ਆਪਾਂ ਇਹਦੇ ਵਿੱਚੋਂ ਇੰਜਨ ਦੀ ਹਾਂਡੀ ਕੱਢਾਂਗੇ। ਨਾਲੇ ਤੁਸੀਂ ਵੇਖ ਰਹੇ ਹੋ ਆਪਾਂ ਇਸ ਤਰ੍ਹਾਂ ਇਸ ਚੱਪਲ ਨੂੰ ਇਸ ਸਾਈਡ ਤੋਂ ਇੰਨੀ ਕੁ ਲਾਭ ਹਾਲੇ ਵੀ ਕਰਦੇ, ਪੂਰੀ ਤਿੱਖੀ ਨਹੀਂ ਹੈ ਕਰਦ। ਤੁਸੀਂ ਵੇਖ ਰਹੇ ਹੋ ਇਹ ਸਾਈਡ ਆਪਾਂ ਖੁਲਾ ਦਿੱਤੀ, ਜੋ ਕਿ ਇੱਥੋਂ ਆਪਾਂ ਹੁਣ ਪੂਰੀਆਂ ਇੰਜਨ ਦੀਆਂ ਦੋਵੇਂ ਥੱਲੜੀਆਂ ਲੱਕੜਾਂ ਨੇ ਜਿਨ੍ਹਾਂ ਦੇ ਉੱਪਰ ਇੰਜਨ ਚੜਿਆ ਹੁੰਦਾ। ਸਾਡੇ ਕਿਸਾਨ ਵੀਰਾਂ ਨੂੰ ਤਾਂ ਪਤਾ ਹੀ ਹੈ ਕਿ ਸਾਡੇ ਘਰ ਘਰ ਫਿੱਟਰ ਇੰਜਨ ਹੁੰਦੇ ਆ ਸਾਡੇ ਕਿਸਾਨ ਵੀਰਾਂ ਦੇ, ਜੋ ਕਿ ਆਪਾਂ ਇੱਕ ਲੱਕੜ ਕੱਢੀ ਇਹਦੇ ਨਾਲ ਹੀ ਆਪਾਂ ਇੰਨੀ ਫੇਰ ਆਪਾਂ ਇੱਥੋਂ ਦੂਸਰੀ ਲੱਕੜ ਵੀ ਇਹਦੇ ਵਿੱਚੋਂ ਤਰਾਸ਼ਣੀ ਹੈ। ਜੋ ਕਿ ਤੁਸੀਂ ਵੇਖ ਰਹੇ ਹੋ ਵੀ ਆਪਾਂ ਕੱਟ ਰਹੇ ਹਾਂ ਥੋੜ੍ਹਾ ਜਿਹਾ ਦੇਖ ਰਹੇ ਹਾਂ ਵੀ ਆਪਾਂ ਦੂਸਰੀ ਵੀ ਕੱਟ ਲਈ ਹੈ। ਜੋ ਤੁਸੀਂ ਦੇਖ ਰਹੇ ਹੋ ਵੀ ਆਪਾਂ ਦੋਵੇਂ ਲੱਕੜਾਂ ਤਿਆਰ ਕਰ ਲਈਆਂ ਨੇ ਕੱਟ ਕੇ। ਉਸ ਤੋਂ ਬਾਅਦ ਆਪਾਂ ਨੂੰ ਇਹਦੀ ਇੰਜਨ ਦੀ ਟੈਂਕੀ ਹੈ ਜਿਹੜੀ ਉਹ ਆਪਾਂ ਇਸ ਜਗ੍ਹਾ 'ਚੋਂ ਕੱਟਣੀ ਹੈ, ਜਿਹੜੀ ਤੁਸੀਂ ਵੇਖ ਰਹੇ ਹੋ ਇਸ ਜਗ੍ਹਾ 'ਚੋਂ ਆਪਾਂ ਇੰਜਨ ਵਾਲੀ ਟੈਂਕੀ ਵੀ ਕੱਟ ਰਹੇ ਹਾਂ। ਇਹ ਤੁਸੀਂ ਦੇਖ ਰਹੇ ਹੋ ਜਿਹੜੀ ਮੈਂ ਟੈਂਕੀ ਕੱਟਣ ਅਤੇ ਮੈਨੂੰ ਆਸ ਹੈ ਤੁਹਾਨੂੰ ਬੇਹੱਦ ਪਸੰਦ ਆਊਗੀ ਇਹ ਵੀਡੀਓ, ਤਾਂ ਜੋ ਕਿ ਤੁਹਾਡੇ ਬੱਚਿਆਂ 'ਚ ਵੀ ਇਹ ਕਲਾ ਜਨਮ ਲਵੇ, ਉਹ ਆਪਣੇ ਹੱਥੀਂ ਬਣਾ ਸਕਣ। ਇਹ ਤੁਸੀਂ ਜਿਹੜੀ ਵੇਖ ਰਹੇ ਹੋ ਵੀ ਆਪਣਾ ਇਸ ਇੰਜਨ ਦੀ ਟੈਂਕੀ ਵੀ ਬਣਾ ਲਈ, ਜੋ ਕਿ ਤੁਸੀਂ ਵੇਖ ਰਹੇ ਹੋ ਆਪਾਂ ਟੈਂਕੀ ਇੰਜਨ ਦੀ ਕੱਟ ਲਈ ਹੈ ਇਸੇ ਚੱਪਲ ਦੇ ਵਿੱਚੋਂ। ਹੁਣ ਮੈਂ ਤੁਹਾਨੂੰ ਇੰਜਨ ਦੀ ਹਾਂਡੀ ਵੀ ਕੱਟ ਕੇ ਦਿਖਾਉਣ ਜਾ ਰਿਹਾ, ਜੋ ਤੁਸੀਂ ਵੇਖ ਰਹੇ ਆਪਣੇ ਕੋਲ ਜਿਹੜੀ ਬਚੀ ਹੈ ਇਹਦੇ ਵਿੱਚੋਂ ਆਪਾਂ ਥੱਲੜੀਆਂ ਲੱਕੜਾਂ ਦੇ ਵਿੱਚ ਇੰਜਨ ਨੇ ਚੜਿਆ ਜਾਣਾ, ਉਹ ਵੀ ਆਪਾਂ ਇਸੇ ਵਿੱਚੋਂ ਹੀ ਕੱਢਣੀਆਂ ਨੇ। ਇਹ ਆਪਾਂ ਨਾਲੇ ਥੱਲੜੀਆਂ ਲੱਕੜਾਂ ਕੱਢਾਂਗੇ, ਨਾਲੇ ਆਪਾਂ ਇੰਜਨ ਦੀ ਹਾਂਡੀ ਬਣਾਵਾਂਗੇ। ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਜੀ ਇਹ ਆਪਾਂ ਇੱਥੋਂ ਇੰਜਨ ਨੂੰ ਜਿਨ੍ਹਾਂ ਲੱਕੜਾਂ ਦੇ ਉੱਪਰ ਇੰਜਨ ਕਸਿਆ ਹੁੰਦਾ, ਥੱਲੇ ਜੋ ਇੰਜਨ ਦੀ ਹਾਂਡੀ ਵਿੱਚ ਲੱਕੜਾਂ ਕਸੀਆਂ ਹੁੰਦੀਆਂ ਉਹ ਵੀ ਆਪਾਂ ਇਸ ਚੱਪਲ 'ਚੋਂ ਦਿਖਾਵਾਂਗੇ ਤੁਹਾਨੂੰ ਕੱਟ ਕੇ। ਜੋ ਕਿ ਤੁਸੀਂ ਵੇਖ ਰਹੇ ਹੋ ਆਪਾਂ ਮਿੱਠੇ ਨੂੰ ਇਸ ਤਰ੍ਹਾਂ ਕੱਟ ਲਿਆ, ਇਹ ਤੁਸੀਂ ਵੇਖ ਰਹੇ ਹੋ ਵੀ ਆਪਾਂ ਇੱਥੋਂ ਵਾਲੀ ਥੱਲੜੀ ਲੱਕੜ ਵੀ ਕੱਟ ਲਈ ਆ। ਹੁਣ ਆਪਾਂ ਇੱਧਰ ਵੀ ਦੇਖ ਰਹੇ ਹਾਂ ਆਪਾਂ
ਇੱਧਰ ਦੀ ਟੱਕਰ ਵੀ ਇਸੇ ਇੰਜਨ 'ਚ ਆਪਾਂ ਇਹ ਦੂਸਰੀ ਟੱਕਰ ਵੀ ਆਪਾਂ ਕੱਟ ਲਈ ਹੈ। ਮੈਨੂੰ ਆਸ ਹੈ ਮੇਰੇ ਰੱਬ ਵਰਗੇ ਦਰਸ਼ਕਾਂ ਨੂੰ ਬੇਹੱਦ ਰਾਠੀ ਦੀ ਸੱਚਾਈ ਬੇਹੱਦ ਪਸੰਦ ਆਊਗੀ। ਜੋ ਕਿ ਤੁਸੀਂ ਇਹ ਵੇਖ ਰਹੇ ਇਹ ਆਪਾਂ ਦੂਸਰੀ ਟੱਕਰ ਵੀ ਇੰਜਨ ਦੀ ਕੱਢ ਲਈ ਹੈ, ਜਿੰਨਾ ਕਿ ਇੰਜਨ ਜੜਿਆ ਜਾਂਦਾ ਬਣ ਕੇ ਤਿਆਰ ਹੋ ਕੇ। ਇਹ ਲੱਕੜਾਂ ਚਾਰੇ ਆਪਾਂ ਇਸ ਚੱਪ 'ਚ ਕੱਢ ਲਈਆਂ ਨੇ। ਹੁਣ ਜੋ ਕਿ ਆਪਾਂ ਇਹਦੇ ਵਿੱਚੋਂ ਕੱਢਣ ਜਾ ਰਹੇ ਹਾਂ ਜੀ ਹਾਂਡੀ, ਜਿਸ ਦੇ ਉੱਪਰ ਹਰ ਫੁਰਸਾ ਕੱਸਿਆ ਜਾਣਾ। ਇਹ ਮਸੂਮ ਇਹ ਹਾਂਡੀ ਇੰਜਨ ਦੀ ਆਪਾਂ ਕੱਢ ਲਈ ਹੈ, ਜਿਹੜੀ ਜਿੱਥੇ ਆਪਾਂ ਇੰਜਨ ਨੂੰ ਕਰਨਾ ਹੈ ਅਸੀਂ ਦੇਖ ਚੁੱਕੇ। ਉਸ ਤੋਂ ਬਾਅਦ ਇੱਥੇ ਆਪਾਂ ਇਹਦੇ ਕੀ ਲਾਵਾਂਗੇ, ਜੋ ਤੁਸੀਂ ਦੇਖ ਰਹੇ ਹੋ ਇਸ ਜਗ੍ਹਾ ਦੇ ਉੱਪਰ ਆਪਾਂ ਇਹਦੇ ਤੇਲ ਮਿਲਣ ਵਾਲਾ ਗੇਜ ਲਾਵਾਂਗੇ, ਜੋ ਕਿ ਇੱਥੇ ਵੀ ਆਪਾਂ ਕੱਟ ਪਾ ਰਹੇ ਹਾਂ। ਉਸ ਤੋਂ ਬਾਅਦ ਮੈਂ ਤੁਹਾਨੂੰ ਇਹਦੀ ਉਤਲੀ ਟੈਪਟਾਂ ਵਾਲੀ ਹੁਣ ਗਰਾਰੀ ਵੀ ਇਸੇ ਹਾਂਡੀ 'ਚੋਂ ਕੱਢ ਕੇ ਦਿਖਾਉਣ ਜਾ ਰਹੇ ਹਾਂ। ਜੋ ਤੁਸੀਂ ਦੇਖ ਰਹੇ ਹੋ ਉਹ ਆਪਾਂ ਇਹਦੇ ਵਿੱਚੋਂ ਹੀ ਚੱਪਲ ਦੇ ਕੱਢਾਂਗੇ। ਆਹ ਤੁਸੀਂ ਵੇਖ ਰਹੇ ਹੋ ਜੋ ਕਿ ਇੱਧਰੋਂ ਵੀ ਆਪਾਂ ਇਸ ਚੱਪਲ ਨੂੰ ਕੱਟ ਲਿਆ, ਉਸ ਤੋਂ ਬਾਅਦ ਇੱਧਰੋਂ ਵੀ ਆਪਾਂ ਇਸ ਚੱਪਲ ਨੂੰ ਕੱਟ ਲਿਆ, ਉਸ ਤੋਂ ਬਾਅਦ ਇੱਥੋਂ ਵੀ ਆਪਾਂ ਇਸੇ ਹੀ ਚੱਪਲ ਨੂੰ ਕੱਟ ਲਿਆ। ਦੇਖ ਰਹੇ ਹੋ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਹਲਕੀ ਹਲਕੀ ਜੋ ਕਿ ਮੈਂ ਆਪਾਂ ਨੂੰ ਚਾਰੇ ਸਾਈਡਾਂ 'ਤੇ ਉਹਦੇ ਕਰਦ ਘੁਮਾ ਦੇਵਾਂਗੇ। ਜੋ ਕਿ ਤੁਸੀਂ ਵੇਖ ਰਹੇ ਹੋ ਇਹਦੀ ਮੇਨ ਪਲੇਟ ਵੀ ਵਿੱਚੋਂ ਹੀ ਆਪਾਂ ਕੱਢ ਲਈ ਹੈ, ਜਿਹੜੀ ਤੁਸੀਂ ਵੇਖ ਰਹੇ ਹੋ ਜਿਹਦੇ ਉੱਪਰ। ਉਸ ਤੋਂ ਬਾਅਦ ਆਪਾਂ ਨੂੰ ਨਿਊਜ਼ਲ ਕੱਸਣ ਵਾਸਤੇ ਵੀ ਇੱਥੋਂ ਆਪਾਂ ਨੂੰ ਪਾਰਟ ਕੱਟਣਾ ਪੈਣਾ, ਜੋ ਤੁਸੀਂ ਵੇਖ ਰਹੇ ਹੋ ਉੱਥੇ ਇਸ ਕਰਦ ਦਾ ਇਹ ਕੰਮ ਹੈ। ਜੋ ਤੁਸੀਂ ਵੇਖ ਰਹੇ ਹੋ ਆਪਾਂ ਇੱਥੇ ਨਿਊਜ਼ਲ ਨੂੰ ਲਾਵਾਂਗੇ, ਜਿਹੜਾ ਇਹ ਪਾਰਟ ਤੁਸੀਂ ਇੱਥੋਂ ਆਪਾਂ ਕੱਟਿਆ ਇੱਥੇ ਨਿਊਜ਼ਲ ਕੱਸੀ ਜਾਣੀ ਹੈ। ਉਸ ਤੋਂ ਬਾਅਦ ਹੋਰ ਬਰੀਕੀ ਵਾਲੀ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਕਿ ਇਸ ਦਾ ਇੱਕ ਛੋਟਾ ਜਿਹਾ ਫੇਸ ਵੀ ਉੱਪਰੋਂ ਲਾਉਣਾ ਹੈ ਚਾਰ ਸਾਈਡਾਂ ਤੋਂ, ਤਾਂ ਜੋ ਕਿ ਪਲੇਟ ਉੱਪਰੋਂ ਪੂਰੀ ਤੁਸੀਂ ਵੇਖਦੇ ਹੋ ਚਾਰ ਸਪੂਨ ਢਲਦੀ ਹੁੰਦੀ ਹੈ। ਉਸ ਤਰ੍ਹਾਂ ਆਹ ਬਰੀਕੀ ਵਾਲਾ ਪਾਰਟ ਜਿਹੜਾ ਤੁਸੀਂ ਵੇਖ ਰਹੇ ਹੋ ਇਹ ਜਿਹੜਾ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਜਿਹੜਾ ਤੁਸੀਂ ਇਹ ਚੱਪਲ ਦਾ ਇੱਕ ਕੰਕਰ ਵੇਖ ਰਹੇ ਹੋ ਇਹ ਆਪਾਂ ਕਿਸੇ ਵੀ ਕਿਨਾਰੀ ਤੋਂ ਟੁੱਟਣ ਨਹੀਂ ਦਿੱਤਾ ਤੁਹਾਡੇ ਵੀਰ ਨੇ, ਜੋ ਕਿ ਤੁਸੀਂ ਸਭ ਤੋਂ ਬਰੀਕੀ ਵਾਲੀ ਕਲਾਕਾਰੀ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਤੁਸੀਂ ਵੇਖ ਰਹੇ ਹੋ ਵੀ ਆਪਾਂ ਕੱਟ ਲਿਆ, ਉਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਜੋ ਕਿ ਤੁਸੀਂ ਵੇਖ ਰਹੇ ਇਸ ਜਗ੍ਹਾ ਤੋਂ ਵੀ, ਜੋ ਕਿ ਜਿੱਥੇ ਪਿਸਟਨ ਚੱਲ ਰਿਹਾ ਹੁੰਦਾ ਵੀ ਉਸ ਪਾਰ ਨੂੰ ਆਪਾਂ ਕੱਟ ਰਹੇ ਹਾਂ। ਜੋ ਕਿ ਇੱਥੇ ਵੀ ਆਪਾਂ ਨੂੰ ਥੋੜ੍ਹਾ ਥੋੜ੍ਹਾ ਕੱਟ ਇੰਜਨ ਦੀ ਹਾਂਡੀ ਵਿੱਚ ਪਾਉਣਾ ਹੁੰਦਾ, ਜੋ ਕਿ ਮੈਨੂੰ ਆਸ ਹੈ ਮੇਰੇ ਰੱਬ ਵਰਗੇ ਦਰਸ਼ਕਾਂ ਨੂੰ ਬੇਹੱਦ ਪਸੰਦ ਆਊਗਾ। ਅੱਜ ਜੋ ਮੈਂ ਤੁਹਾਨੂੰ ਇੱਕ ਚੱਪਲ ਦੇ ਵਿੱਚੋਂ ਪੂਰਾ ਇੰਜਨ ਕੱਟ ਕੇ ਦਿਖਾ ਰਹੇ ਹਾਂ, ਜੋ ਕਿ ਤੁਸੀਂ ਵੇਖ ਰਹੇ ਹੋ ਇਹ ਵੀ ਤੁਸੀਂ ਵੇਖ ਰਹੇ ਹੋ ਇੱਥੋਂ ਵੀ ਆਪਾਂ ਪੂਰਾ ਗਿਆ ਜਿੱਤਣ ਰੇਕ ਕਰਦੇ। ਮੈਂ ਤੁਹਾਨੂੰ ਪੂਰਾ ਬੰਨ ਕੇ ਵੀ ਦਿਖਾਵਾਂ ਪੂਰਾ ਕੱਟ ਕੇ ਸਾਰਾ, ਹੈ ਨਾ ਰੇਕ ਪੁਰਜ਼ਾ ਬਰੀਕ ਤੋਂ ਬਰੀਕ। ਪਰ ਮੈਂ ਕੀ ਕਰਾਂ ਜੋ ਕਿ ਜਿਹੜਾ ਇਹ ਮੇਰਾ ਚੈਨਲ ਹੈ ਜਾਂ ਮੋਬਾਈਲ ਹੈ ਮੇਰਾ 14-15 ਮਿੰਟਾਂ ਤੋਂ ਵੱਡੀ ਵੀਡੀਓ ਯੂਟਿਊਬ ਦੇ ਉੱਪਰ ਲੋਡ ਨਹੀਂ ਕਰਦਾ, ਇਸ ਗੱਲ ਦੀ ਸਭ ਤੋਂ ਵੱਡੀ ਮੈਨੂੰ ਸਮੱਸਿਆ ਹੈ, ਜੋ ਕਿ ਮੈਂ ਤੁਹਾਨੂੰ ਜਲਦੀ
ਇਸੇ ਕਰਕੇ ਮੈਂ ਦਿਖਾ ਰਿਹਾ। ਤੁਸੀਂ ਵੇਖ ਰਹੇ ਹੋ ਇਹ ਪੂਰਾ ਇੰਜਨ ਆਪਾਂ ਕੱਟ ਲਿਆ, ਇਹ ਇੰਜਨ ਦੀ ਹਾਂਡੀ ਹੈ ਜਿਹੜੀ ਤੁਸੀਂ ਵੇਖ ਰਹੇ ਹੋ, ਉਸ ਤੋਂ ਬਾਅਦ ਇਹ ਟੈਮ ਵਾਲੀ ਟੈਂਕੀ ਆ ਗਈ। ਮੈਂ ਤੁਹਾਨੂੰ ਪੂਰਾ ਇਸਨੂੰ ਦਿਖਾ ਰਿਹਾ ਕਿਉਂਕਿ ਆਪਾਂ ਤੁਸੀਂ ਵੇਖ ਰਹੇ ਹੋ ਇਹ ਆਪਾਂ ਪੂਰਾ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਇੱਥੇ ਉੱਥੋਂ ਆਪਾਂ ਲੱਕੜਾਂ ਕੱਢੀਆਂ ਸੀ ਇੰਜਨ ਦੀਆਂ, ਜੋ ਕਿ ਇੱਥੋਂ ਆਪਾਂ ਟੈਂਕੀ ਕੱਢੀ ਵੀ ਆ, ਇੱਥੋਂ ਆਪਾਂ ਜਿਹੜੀਆਂ ਕੱਢੀਆਂ ਸੀਗੀਆਂ ਸਾਈਡ ਵਾਲੀਆਂ ਲੱਕੜਾਂ ਸੀਗੀਆਂ ਇਸ ਸਾਈਡ ਤੋਂ ਚੱਪਲ ਤੋਂ ਜੋ ਕੱਢੀਆਂ ਸੀਗੀਆਂ, ਜੋ ਕਿ ਇੱਥੋਂ ਆਪਾਂ ਇਹ ਆ ਗਿਆ ਅਗਲਾ ਹਿੱਸਾ ਚੱਪਲ ਦਾ ਜਿਹੜਾ ਤੁਸੀਂ ਵੇਖ ਰਹੇ ਹੋ, ਜਿਹਦੇ ਵਿੱਚੋਂ ਆਪਾਂ ਤੁਹਾਨੂੰ ਇਹ ਵੀ ਦਿਖਾ ਰਹੇ ਹਾਂ। ਤੁਸੀਂ ਵੇਖ ਰਹੇ ਹੋ ਕੱਢ ਕੇ ਪੂਰਾ ਅਗਲਾ ਹਿੱਸਾ ਚੱਪਲ ਦਾ ਆ ਗਿਆ, ਇੱਕੋ ਚੱਪਲ ਦੇ ਵਿੱਚੋਂ ਆਪਾਂ ਪੂਰਾ ਫੀਟਰ ਇੰਜਨ ਤੁਹਾਡੇ ਸਾਹਮਣੇ ਕੱਟ ਕੇ ਦਿਖਾਇਆ, ਜੋ ਕਿ ਇਹ ਤੁਸੀਂ ਵੇਖ ਰਹੇ ਹੋ ਤਲਾ ਪਿਛਲਾ, ਜੋ ਕਿ ਇਹਦੇ ਵਿੱਚੋਂ ਆਪਾਂ ਇੱਥੇ ਸਲੈਸੀ ਵੀ ਕੱਟਿਆ ਵਾ, ਜੋ ਕਿ ਤੁਸੀਂ ਟੈਂਕੀ ਵੀ ਆਪਾਂ ਦਿਖਾਈ ਸੀ ਮੈਂ ਕੱਟ ਕੇ, ਹਰ ਇੱਕ ਪਾਰਟ ਤੁਸੀਂ ਵੇਖ ਰਹੇ ਪੂਰੀ ਚੱਪਲ ਦੇ ਵਿੱਚੋਂ ਆਪਾਂ ਪੂਰਾ ਫੀਟਰ ਇੰਜਨ ਤਿਆਰ ਕਰ ਦਿੱਤਾ ਕੱਟ ਕੇ ਤੁਹਾਡੇ ਸਾਹਮਣੇ ਵੀਰੋ। ਤੁਸੀਂ ਵੇਖ ਰਹੇ ਹੋ ਇਸ ਤਰ੍ਹਾਂ ਦੀ ਚੱਪਲ ਦੇ ਵਿੱਚੋਂ ਤੁਸੀਂ ਬਣਾ ਸਕਦੇ ਹੋ, ਆਪਣੇ ਘਰ ਤੁਹਾਡੇ ਬੱਚੇ ਬਣਾ ਸਕਦੇ ਆ, ਜੋ ਕਿ ਬਹੁਤ ਸਾਰੇ ਬੱਚੇ ਮੈਨੂੰ ਬਣਾ ਕੇ ਦਿਖਾਉਂਦੇ ਵੀ ਆ, ਉਹਨਾਂ ਦਾ ਧੰਨਵਾਦ ਕਰਦਾ। ਤੁਹਾਡੇ ਬੱਚੇ ਵੀ ਸਮਾਜਿਕ ਬੁਰਾਈਆਂ ਨੂੰ ਛੱਡ ਕੇ ਇਸ ਕਲਾ ਵੱਲ ਨੂੰ ਆਪਾਂ ਪੂਰੀ ਚੱਪਲ ਤੁਹਾਡੇ ਸਾਹਮਣੇ ਕੱਟ ਕੇ ਦਿਖਾਈ ਆ, ਜੋ ਕਿ ਸਮਾਂ ਇਜਾਜ਼ਤ ਨਹੀਂ ਦਿੰਦਾ ਮਾਲਕ ਦੀ ਕਿਰਪਾ ਨਾਲ। ਮੈਂ ਸਾਰੇ ਮੇਰੇ ਰੱਬ ਵਰਗੇ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਤੁਸੀਂ ਕਮੈਂਟ ਜ਼ਰੂਰ ਕਰਕੇ ਵੀਰ ਦੀ ਹੌਸਲਾ ਅਫਜਾਈ ਕਰਿਆ ਕਰੋ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਰਾਠੀ ਕਲਾ ਕੇਂਦਰ ਚੈਨਲ ਦੇ ਨਾਲ ਜੁੜੋ, ਤਾਂ ਜੋ ਕਿ ਆਪਾਂ ਇਸ ਕਲਾ ਕੇਂਦਰ ਨੂੰ ਇੱਕ ਬਹੁਤ ਵੱਡਾ ਮਿਊਜ਼ੀਅਮ ਬਣਾ ਸਕੀਏ। ਤੁਹਾਡੇ ਬੱਚੇ ਇੱਥੇ ਆ ਕੇ ਵੇਖਣ, ਦੁਨੀਆ ਭਰ ਦੇ ਬੱਚੇ ਇਸ ਕਲਾ ਨੂੰ ਮੇਰਾ ਸਾਥ ਦਿਓ ਵੱਧ ਤੋਂ ਵੱਧ, ਅਤੇ ਰਾਠੀ ਕਲਾ ਕੇਂਦਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਨੂੰ ਕਿੱਦਾਂ ਦੀ ਇਹ ਵੀਡੀਓ ਲੱਗੀ, ਕਿੱਦਾਂ ਮੈਂ ਤੁਹਾਡੇ ਸਾਹਮਣੇ ਇੱਕੋ ਚੱਪਲ ਦੇ ਵਿੱਚੋਂ ਸਾਰਾ ਫਿੱਟਰ ਇੰਜਨ ਕੱਟਿਆ, ਜੋ ਕਿ ਤੁਹਾਨੂੰ ਬਣਾ ਕੇ ਤੁਹਾਡੇ ਸਾਹਮਣੇ ਕੱਟ ਕੇ ਵਿਖਾਇਆ, ਕਿਉਂਕਿ ਬੰਨ ਕੇ ਤਾਂ ਮੈਂ ਤੁਹਾਨੂੰ ਦਿਖਾ ਦਿੱਤਾ ਸੀਗਾ, ਪਰ ਮੈਨੂੰ ਇਹ ਸੀ ਵੀ ਬਣੀ ਹੋਈ ਚੀਜ਼ ਤਾਂ ਲਾਉਣੀ ਸੌਖੀ ਹੈ ਨਾ, ਇੱਕ ਚੱਪਲ ਦੇ ਵਿੱਚ ਬਣਾ ਕੇ ਵੀ ਜ਼ਰੂਰ ਦਿਖਾਵਾਂ। ਮੈਨੂੰ ਆਸ ਹੈ ਮੇਰੇ ਰੱਬ ਵਰਗੇ ਦਰਸ਼ਕਾਂ ਨੂੰ ਬੇਹੱਦ ਪਸੰਦ ਆਊਗਾ, ਵੱਧ ਤੋਂ ਵੱਧ ਕਮੈਂਟ ਕਰਕੇ ਵੀਰ ਦੀ ਹੌਸਲਾ ਅਫਜਾਈ ਕਰਿਓ। ਸਾਰੇ ਵੀਰਾਂ ਨੂੰ ਦਾਸ ਵੱਲੋਂ ਬੇਨਤੀ ਆ ਕਿ ਤੁਸੀਂ ਇਸ ਚੈਨਲ ਨੂੰ ਰਾਠੀ ਕਲਾ ਕੇਂਦਰ ਚੈਨਲ ਨੂੰ ਸਬਸਕ੍ਰਾਈਬ ਆਪ ਵੀ ਕਰੋ, ਆਪਣੇ ਦੋਸਤ ਮਿੱਤਰਾਂ ਤੋਂ ਵੀ ਕਰਵਾਓ, ਅੱਗੇ ਵੀ ਸ਼ੇਅਰ ਕਰੋ। ਤੁਹਾਡਾ ਆਪਣਾ ਰਾਠੀ ਵੀਰ ਸਦਾ ਖੁਸ਼ ਰਹੋ, ਮਾਲਕ ਤੁਹਾਨੂੰ ਤਰੱਕੀਆਂ ਦੇਵੇ, ਹੱਸਦੇ ਵੱਸਦੇ ਰਹੋ, ਮਾਲਕ ਤੁਹਾਨੂੰ ਮੇਰਾ ਭਰਿਆ ਹੱਥ ਬਣਾਈ ਰੱਖੇ। ਤੁਹਾਡਾ ਆਪਣਾ ਰਾਠੀ ਵੀਰ, ਤੁਹਾਡੇ ਚਰਨਾਂ ਦੀ ਧੂੜ, ਤੁਹਾਡਾ ਆਪਣਾ ਰਾਠੀ ਵੀਰ।